मैं थोड़ी सॉफ्टा वो थोड़ा हार्डा रहंदा खिजदा ही करदा ना लाड़ा। हाँ जी दोस्तों, सत श्री अकाल। पंजाबी सिंगर ते पंजाब दीआं दो तीन वड्डियां अपडेट्स लैके तुहाडे सामने हाजिर होए हाँ। शुरुआत करदे हां पंजाबी म्यूजिक इंडस्ट्री तों। सिद्धू मूसेवाला, करण औजला, सनी मल्टन, राजा कुमारी, प्रेम ढिल्लों, सुल्तान ते दोस्तों एक दो होरना स्टारां दा आपां वारो वारी जिक्र करांगे। ते दोस्तों शुरुआत सिद्धू मूसेवाले तों ही करना चाहांगे। ते दोस्तों सब तों पहलां सिद्धू मूसेवाले दे फैनां लई खुशखबरी इह है कि सिद्धू मूसेवाले दी एल्बम दा पहला गाणा विच आई एम बैक दोस्तों इह बिलबोर्ड चार्ट ते ट्रेंड कर चुका है। दोस्तों सिद्धू की ऑफिशियल टीम गोल्ड मीडिया ने हाल ही एक पोस्ट शेयर की है जिस विच कि सिद्धू की एल्बम का यह गाना पहले रैंक ते इन्हें कि दोस्तों 16वां 17वां जां 100-200 की लिस्ट में आया है, पहला पीक हासिल किया है दोस्तों इस गाने ने। सो दोस्तों पहले गाने ने तो वह कर दिता है जो कि सिद्धू मूसेवाला ते उसके फैन उम्मीद कर रहे सन। बाकी भी दोस्तों गाने इदा ही करने चाहिए हैं, यह सिद्धू मूसेवाला अपने फैना तो उम्मीद लगा रहे हैं। तो यह दोस्तों उदों ही होना है जो सिद्धू मूसेवाले के फैन स्पॉटीफाई या होरना प्लेटफॉर्म से स्ट्रीम्स करेंगे। तो दोस्तों एक बड़ी ही अहम गल करना चाहते हैं असं कि कुछ कुछ इंस्टाग्राम पेज वाले भरा यह कह रहे हैं कि पेड प्रमोशन करा के प्रमोशना करा के सिद्धू मूसेवाला इतने तक पहुंच गया है। दोस्तों तुम्हें यह दस दिए कि यूट्यूब से ऐड चलो मानते हैं कि सिद्धू मूसेवाले के एक दो गाने की तुम देखी है, पर यूट्यूब वाले व्यूज अकाउंट नहीं होंगे बिलबोर्ड चार्ट से। सो दोस्तों अं कली कली गल का जवाब देवे, सिर्फ स्पॉटीफाई, एप्पल म्यूजिक, आईट्यून्स, रेडियो इन्हों जो सिद्धू मूसेवाले के गाने रिपीट से चलते हैं उन्होंने बेस से ही बिलबोर्ड चार्ट से दोस्तों कोई भी एल्बम गाना ट्रेंड करता है। यूट्यूब वाले व्यूज कोई अकाउंट नहीं होंगे बिलबोर्ड चार्ट से। सो दोस्तों जो लोग भी कह रहे हैं कि पेड प्रमोशन करा के प्रमोशना करा के सिद्धू मूसेवाले का गाना बिलबोर्ड चार्ट से ट्रेंड हो गया है, स्पॉटीफाई एप्पल म्यूजिक से भरावो ऐड नहीं लगती। तो दोस्तों यह सब कुछ सिद्धू मूसेवाले के फैनों के सदका ही होया है। पहला गाना तो बिलबोर्ड चार्ट से ट्रेंड कर गया है, बाकी की कुछ करते हैं यह भी गल दोस्तों आने वाले टाइम में पता लग ही जाएगी। तो दोस्तों हम गल करते हैं सिद्धू मूसेवाले के अगले गाने की। जो दोस्तों सिद्धू मूसेवाले का अगला गाना आने वाला है सिद्धू मूसेवाला डिवाइन वाला, इस विच थोड़ा जिहा लंबा समा फैनां नूं लग रहा है क्योंकि दोस्तों जो सिद्धू मूसेवाले ने शेड्यूल चेंज कर दिता है कि ऑडियो ते वीडियो वाले गाने एक दिन ही आउणगे। उस करके दोस्तों अस गाना जो कि दोस्तों राजा कुमारी जी नाल आया है, इस बारे भी दोस्तों आपां थोड़ी जिही चर्चा करांगे, पर जो अगला गाना डिवाइन नाल आउण वाला है इस विच 3 दिनां दा गैप पै गया है। सो दोस्तों फैनां नूं थोड़ा जिहा वध समा लग रहा है। सो दोस्तों इसे करके ही सिद्धू मूसेवाले दा जो प्लान सी एक दिन छड्ड के अगले दिन गाना रिलीज़ होवेगा इस विच थोड़ी जिही देरी हो रही है। सो दोस्तों गाना वह भी पूरा बंब है ये गल डिवाइन लाइव आके कह चुका है। तो दोस्तों आप गल करते हैं अस गाने की जो कि राजा कुमारी जी नाल आया है, इंटरनेशनल क्लैब मनी जा रही है सिद्धू मूसेवाले की। ये दोस्तों दो शख्स, एक जैनी जॉल ते एक हरबज कौर जो कि दोस्तों बीबीसी एशियन नैटवर्क में कम करती है, जो कि दोस्तों रेडियो से गाने चलाते हैं, इंटरव्यू लेंदे हैं, पॉडकास्ट होंगी है उन्होंने दोस्तों ये काम करती है। कुछ दिन पहला ही दोस्तों जो सिद्धू मूसेवाला लंडन सी तो यह दोनों इकट्ठे दिखाई भी दिते सन। तो दोस्तों इस कुड़ी ने भी सिद्धू मूसेवाले के इस गाने की पूरी सपोर्ट की है। तो यह भी कहा जा रहा है कि इसनों रेडियो से काफ़ी बार सिद्धू मूसेवाले की जो एल्बम के गाने रिलीज़ हो रहे हैं इन्हों की फरमायश आ रही है, पर दोस्तों इसने यह गाना अस जो सिद्धू मूसेवाले का राजा कुमारी जी नाल आया है यह इसका फेवरेट गाना है। तो दोस्तों जैनी जॉल पहला भी दोस्तों इस सिद्धू मूसेवाले की कई बार सपोर्ट कर चुकी है, पर जो दोस्तों हाल ही सिद्धू मूसेवाले का गाना आया है इसने करंट फेवरेट गाना दसिया है। तो दोस्तों जो तुम इस स्टूडियां चेक करोगे तो ए टू जैड सारिया ही दोस्तों सिद्धू मूसेवाले के इस गाने दियां ही स्टूडियां ने। जैनी जॉल नूं दोस्तों ये गाना बहुत ही ज़्यादा पसंद आया है। सो दोस्तों कह सकते हैं कि जैनी जॉल भी सिद्धू मूसेवाले की फैन बन चुकी है। सो दोस्तों गाने की रिपोर्ट यह है कि 12 मिलियन तो ज़्यादा व्यूज इसते पार हो चुके हैं, ट्रेंडिंग लिस्टा में है, 8-9 लाख के करीब लाइक्स भी हो चुके हैं। सो दोस्तों पूरी एंड गलबात करवा दी है इस गाने ने। तो दोस्तों प्रीत औजला जो कि दोस्तों इस गाने में मॉडलिंग की है जिसने कि राजा कुमारी जिसने कि आपका पैरा इस एड किया है, दोनों ही इस गाने की लगातार सपोर्ट कर दिया नज़र आ रहे हैं बिहाइंड द सीन, कुछ कु होर तारीफ कर दी नज़र आ रही हैं सिद्धू मूसेवाले दियाँ। तो दोस्तों किसी भी होर गल का जिक्र करने तो पहला इतने असं जिक्र करना चाहवांगे प्रेम ढिल्लों ते सुल्तान का, जिन्हों का कि दोस्तों एक बार फिर सोशल मीडिया से मुद्दा पख्या है। पहला दोस्तों आप गल करते हैं सुल्तान की, इसने 1 मिलियन वाली पोस्ट पाई से सिद्धू मूसेवाले टारगेट कर रहा है, पता ही लगता है कि 2 Bug 2 मैं रिलीज़ कराँगा तुम 1 मिलियन कमेंट करो। हालांकि दोस्तों 1.5 लाख तो भी घट के करीब कमेंट हो चुके सन, पर सुल्तान ने दोस्तों वो पोस्ट
ਡਿਲੀਟ ਕਰ ਦਿੱਤੀ ਹੈ। ਸੋ ਦੋਸਤੋ ਜਿਸ ਕਰਕੇ ਇਹ ਗੱਲ ਕਾਫੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਵੈਸੇ ਦੋਸਤੋ ਕਿਹਾ ਤਾਂ ਪਹਿਲਾਂ ਹੀ ਜਾਂਦਾ ਸੀ ਕਿ ਸੁਲਤਾਨ ਦੇ ਆਪਦੇ ਫਾਲੋਅਰ 2.5 ਲੱਖ ਤੋਂ ਘੱਟ ਨੇ, ਫਿਰ 1 ਮਿਲੀਅਨ ਕਿਵੇਂ ਕਮੈਂਟ ਹੋ ਜਾਣਗੇ। ਸੋ ਦੋਸਤੋ ਮੇਨ ਗੱਲ ਤਾਂ ਇਹੀ ਸੀ ਕਿ ਪੋਸਟ ਉਸਨੇ ਡਿਲੀਟ ਕਰ ਦਿੱਤੀ ਹੈ ਤੇ ਕਾਫੀ ਚਰਚਾ ਵੀ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਇਸ ਬਾਰੇ। ਤੇ ਦੋਸਤੋ ਦੂਸਰੀ ਬੜੀ ਹੀ ਅਹਿਮ ਗੱਲ, ਪ੍ਰੇਮ ਢਿੱਲੋਂ ਨੇ ਦੋਸਤੋ ਇੱਦਾਂ ਲੱਗ ਰਿਹਾ ਸੀ ਜੋ ਉਸਦਾ ਅਮ੍ਰਿਤ ਮਾਨ ਨਾਲ ਗਾਣਾ ਆਇਆ ਸੀ ਪ੍ਰਾਹੁਣੇ ਕਿ ਇਸ ਨੇ ਸੁਲਤਾਨ, ਕਰਨ ਔਜਲਾ, ਅਰਜਨ ਢਿੱਲੋਂ ਇਹਨਾਂ ਤਿੰਨਾਂ ਨੂੰ ਜਵਾਬ ਦਿੱਤਾ ਸੀ ਆਪਣੇ ਗਾਣੇ ਵਿੱਚ। ਬਹੁਤ ਹੀ ਜ਼ਿਆਦਾ ਦੋਸਤੋ ਉਦੋਂ ਵਿਵਾਦ ਹੋਇਆ ਸੀ, ਪਰ ਆਪਾਂ ਮੁੱਦੇ ਦੀ ਗੱਲ ਤੇ ਆਉਂਦੇ ਹਾਂ ਕਿ ਸੁਲਤਾਨ ਨੇ ਦੋਸਤੋ ਇਸਦਾ ਜੋ ਇੱਕ ਨਵਾਂ ਗਾਣਾ ਆਇਆ ਹੈ ਕਿਸੇ ਹੋਰ ਸ਼ਖਸ ਨਾਲ ਇਸਨੇ ਕਲੈਬ ਕੀਤੀ ਹੈ। ਗਾਣੇ ਦਾ ਦੋਸਤੋ ਅਸੀਂ ਲਾਈਵ ਨਹੀਂ ਚਲਾ ਸਕਦੇ, ਪਰ ਉਸ ਵਿੱਚ ਇਸਨੇ ਪ੍ਰੇਮ ਢਿੱਲੋਂ ਦਾ ਜ਼ਿਕਰ ਕੀਤਾ ਹੈ। ਸੋ ਦੋਸਤੋ ਉਸਨੇ ਇਕੱਲੇ ਪ੍ਰੇਮ ਢਿੱਲੋਂ ਦਾ ਹੀ ਨਹੀਂ ਗੁਲਾਬ ਸਿੱਧੂ ਤੇ ਸਿੱਧੂ ਮੂਸੇਵਾਲ ਨੂੰ ਵੀ ਟਾਰਗੇਟ ਕਰ ਰਿਹਾ ਹੈ। ਗਾਣਾ ਦੋਸਤੋ ਤਾਂ ਨਹੀਂ ਚਲਾ ਸਕਦੇ ਸੁਲਤਾਨ ਦਾ, ਫਿਰ ਸਿੱਧੂ ਮੂਸੇਵਾਲ ਦੇ ਫੈਨਾਂ ਨੇ ਕਮੈਂਟ ਵਿੱਚ ਕਹਿਣਾ ਅਲੈਕਸਾ ਪਲੇ ਸਿੱਧੂ ਮੂਸੇਵਾਲਾ ਰੋਟੀ ਸੌਂਗ। ਪਰ ਦੋਸਤੋ ਜੋ ਵੀ ਆ, ਜੋ ਵੀ ਗੱਲ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੁੰਦੀ ਹੈ, ਅਸੀਂ ਤੁਹਾਨੂੰ ਉਸ ਨੂੰ ਹੀ ਹਾਈਲਾਈਟ ਕਰਕੇ ਦਿਖਾ ਦਿੰਦੇ ਹਾਂ। ਸਾਡਾ ਕਿਸੇ ਨਾਲ ਕੋਈ ਵੀ ਆਪਸੀ ਮਤਭੇਦ ਨਹੀਂ ਹੈ। ਸੋ ਦੋਸਤੋ ਇੱਥੇ ਮੇਨ ਗੱਲ ਤਾਂ ਇਹੀ ਸੀ ਕਿ ਸੁਲਤਾਨ ਨੇ ਆਪਣੇ ਗਾਣੇ ਵਿੱਚ ਪ੍ਰੇਮ ਢਿੱਲੋਂ, ਗੁਲਾਬ ਸਿੱਧੂ ਤੇ ਸਿੱਧੂ ਮੂਸੇਵਾਲ ਨੂੰ ਟਾਰਗੇਟ ਕਰ ਦਿੱਤਾ ਹੈ। ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ? ਤੇ ਜੋ ਦੋਸਤੋ ਪ੍ਰੇਮ ਢਿੱਲੋਂ ਵਾਲਾ ਗਾਣਾ ਸੀ, ਕੀ ਵਾਕਈ ਹੀ ਉਸਨੇ ਸੁਲਤਾਨ ਨੂੰ ਜਵਾਬ ਦਿੱਤਾ ਸੀ? ਕਿਉਂਕਿ ਦੋਸਤੋ ਸੁਲਤਾਨ ਤੇ ਪ੍ਰੇਮ ਢਿੱਲੋਂ ਦਾ ਕੁਝ ਆਪਸੀ ਮਤਲਬ ਟ੍ਰੈਂਡ ਜਾਂ ਇਹਨਾਂ ਦਾ ਮੈਚ ਨਹੀਂ ਹੁੰਦਾ, ਕਿਉਂਕਿ ਦੋਸਤੋ ਸਿੱਧੂ ਮੂਸੇਵਾਲ ਨਾਲ ਪ੍ਰੇਮ ਢਿੱਲੋਂ ਦੇ ਗਾਣੇ ਆਉਂਦੇ ਹਨ, ਪ੍ਰੇਮ ਢਿੱਲੋਂ ਦੇ ਜ਼ਿਆਦਾ ਫਾਲੋਅਰਸ ਹਨ। ਸੁਲਤਾਨ ਨੂੰ ਕੀ ਉਸਨੇ ਰਿਪਲਾਈ ਵਾਕਈ ਹੀ ਕੀਤਾ ਹੋਵੇਗਾ ਜਾਂ ਕੁਝ ਆਪਸੀ ਰੰਜਿਸ਼ ਹੈ? ਕੀ ਲੱਗਦਾ ਹੈ ਦੋਸਤੋ ਤੁਹਾਨੂੰ? ਤੇ ਸਿੱਧੂ ਮੂਸੇਵਾਲ ਨੂੰ ਇਹਨਾਂ ਨੇ ਕਿਉਂ ਟਾਰਗੇਟ ਕੀਤਾ? ਇਸ ਬਾਰੇ ਦੋਸਤੋ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਪਰ ਦੋਸਤੋ ਇਹ ਗੱਲ ਤਾਂ ਪੱਕੇ ਤੌਰ ਤੇ ਕਹੀ ਜਾ ਸਕਦੀ ਹੈ ਕਿ ਸਿੱਧੂ ਮੂਸੇਵਾਲਾ ਕਦੇ ਵੀ ਕਿਸੇ ਨੂੰ ਵੀ, ਖਾਸ ਕਰ ਦੋਸਤੋ ਸੁਲਤਾਨ ਨੂੰ ਤਾਂ ਅਜੇ ਤੱਕ ਉਸਨੇ ਕੋਈ ਵੀ ਰਿਪਲਾਈ ਨਹੀਂ ਕੀਤਾ। ਜਦਕਿ ਦੋਸਤੋ ਸੁਲਤਾਨ ਦਾ ਕਿੰਨੀਆਂ ਹੀ ਪੋਸਟਾਂ ਵਿੱਚ, ਕਿੰਨੇ ਹੀ ਲਾਈਵ ਵਿੱਚ, ਕਿੰਨੇ ਹੀ ਗਾਣਿਆਂ ਵਿੱਚ ਸਿੱਧੂ ਮੂਸੇਵਾਲ ਨੂੰ ਟਾਰਗੇਟ ਕਰ ਚੁੱਕਾ ਹੈ। ਤੁਸੀਂ ਇਹਨਾਂ ਬਾਰੇ ਆਪਣੇ ਵਿਚਾਰ ਦੋਸਤੋ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ ਇੱਥੇ ਹੁਣ ਅਸੀਂ ਜ਼ਿਕਰ ਕਰਨਾ ਚਾਹਾਂਗੇ ਸਿੱਧੂ ਮੂਸੇਵਾਲ ਦੇ ਪੁਰਾਣੇ ਦੋਸਤ ਸਨੀ ਮਿਲਟਨ ਦਾ, ਜੋ ਕਿ ਦੋਸਤੋ ਹਾਲ ਹੀ ਸਿੱਧੂ ਮੂਸੇਵਾਲ ਦਾ ਜੋ ਰਾਜਾ ਕੁਮਾਰੀ ਜੀ ਨਾਲ ਗਾਣਾ ਆਇਆ ਹੈ ਇਸ ਨੂੰ ਸੁਣਦਾ ਦਿਖਾਈ ਦਿੱਤਾ। ਦੋਸਤੋ ਕੁਝ ਕੁ ਦਿਨ ਪਹਿਲਾਂ ਹੀ ਜਦੋਂ ਸਿੱਧੂ ਮੂਸੇਵਾਲਾ ਲਾਈਵ ਆਇਆ ਸੀ, ਉਸਨੇ ਦੋਸਤੋ ਇਹ ਗੱਲ ਸਾਫ਼ ਤੌਰ ਤੇ ਕਹਿ ਦਿੱਤੀ ਸੀ ਕਿ ਹਾਂ ਮੈਨੂੰ ਸਨੀ ਮਿਲਟਨ ਦਾ ਮੈਸੇਜ ਆਇਆ, ਮੈਂ ਤੋਂ ਮਾਫ਼ੀ ਮੰਗ ਰਿਹਾ ਸੀ, ਚਲੋ ਜੋ ਵੀ ਆ। ਪਰ ਦੋਸਤੋ ਸਿੱਧੂ ਨੇ ਇਹ ਵੀ ਗੱਲ ਉਦੋਂ ਸਾਫ਼ ਤੌਰ ਤੇ ਕਹਿ ਦਿੱਤੀ ਸੀ ਕਿ ਬੇਸ਼ੱਕ ਸਾਡਾ ਵਿਵਾਦ ਖਤਮ ਹੋ ਜਾਵੇ, ਅਸੀਂ ਇੱਕ ਦੂਜੇ ਨਾਲ ਬੋਲਣ ਲੱਗ ਜਾਈਏ, ਪਰ ਮੈਂ ਕਦੇ ਵੀ ਇਹਨਾਂ ਨਾਲ ਦੁਬਾਰਾ ਕੰਮ ਨਹੀਂ ਕਰਨਾ ਚਾਹਾਂਗਾ ਤੇ ਨਾ ਹੀ ਕਰਾਂਗਾ। ਇਹ ਗੱਲ ਦੋਸਤੋ ਸਾਫ਼ ਤੌਰ ਤੇ ਕਹਿ ਚੁੱਕਾ ਹੈ ਸਿੱਧੂ ਮੂਸੇਵਾਲਾ ਆਪਣੇ ਲਾਈਵ ਵਿੱਚ। ਪਰ ਦੋਸਤੋ ਸਨੀ ਮਿਲਟਨ ਨੇ ਜਦੋਂ ਆਸ ਗਾਣੇ ਦੀ ਸਿੱਧੂ ਮੂਸੇਵਾਲ ਨੇ ਪੋਸਟ ਪਾਈ ਸੀ, ਉਸ ਹੇਠ ਕਮੈਂਟ ਵੀ ਕੀਤਾ ਸੀ ਤੇ ਹੁਣ ਆਪਣੀ ਗੱਡੀ ਵਿੱਚ ਵੀ ਸਨੀ ਮਿਲਟਨ ਸਿੱਧੂ ਮੂਸੇਵਾਲ ਦੇ ਗਾਣੇ ਸੁਣਦਾ ਦਿਖਾਈ ਦੇ ਰਿਹਾ ਹੈ। ਸੋ ਦੋਸਤੋ ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਮੂਸੇਵਾਲ ਨੇ ਇੱਕ ਵਾਰੀ ਗੱਲ ਦੋਸਤੋ ਕਲੀਅਰ ਕਰ ਦਿੱਤੀ ਹੈ ਕਿ ਮੈਂ ਬੇਸ਼ੱਕ ਇਹਨਾਂ ਨੂੰ ਬੁਲਾਉਣ ਲੱਗ ਜਾਂ, ਵੈਸੇ ਦੋਸਤੋ ਬੁਲਾ ਤਾਂ ਹੁਣ ਵੀ ਰਹੇ ਹਨ, ਸਨੀ ਮਿਲਟਨ ਨੇ ਮੈਸੇਜ ਕੀਤਾ, ਸਿੱਧੂ ਨੇ ਰਿਪਲਾਈ ਕਰ ਦਿੱਤਾ, ਪਰ ਕਦੇ ਵੀ ਸਿੱਧੂ ਮੂਸੇਵਾਲਾ ਇਹਨਾਂ ਨਾਲ ਕੰਮ ਨਹੀਂ ਕਰੇਗਾ। ਸੋ ਦੋਸਤੋ ਤੁਹਾਨੂੰ ਕੀ ਲੱਗਦਾ ਹੈ? ਬਿਗਬੜ ਦੇ ਮਿਊਜ਼ਿਕ ਸਨੀ ਮਿਲਟਨ ਦੇ ਜੋ ਰੈਪ ਹੁੰਦਾ ਸੀ ਇੱਕ ਵਾਰੀ ਹੋਰ ਇਹ ਸਿੱਧੂ ਮੂਸੇਵਾਲ ਦੇ ਗਾਣੇ ਨੂੰ ਨੈਕਸਟ ਲੈਵਲ ਤੇ ਲੈ ਜਾਂਦੇ ਸਨ? ਪਰ ਦੋਸਤੋ ਕਿੱਡ ਦੇ ਮਿਊਜ਼ਿਕ ਤੇ ਵੀ ਕੋਈ ਅਸ਼ੰਕਾ ਨਹੀਂ ਜਿਤਾ ਸਕਦਾ, ਪੂਰੀ ਐਂਡ ਆਫ ਗੱਲਬਾਤ ਕਰਵਾਈ ਹੋਈ ਹੈ ਕਿੱਡ ਨੇ ਵੀ। ਸੋ ਦੋਸਤੋ ਤੁਸੀਂ ਵੀ ਆਪਣੇ ਵਿਚਾਰ ਇਸ ਬਾਰੇ ਜ਼ਰੂਰ ਦੱਸਿਓ। ਤੇ ਦੋਸਤੋ ਇੱਥੇ ਹੁਣ ਅਸੀਂ ਜ਼ਿਕਰ ਕਰਨਾ ਚਾਹਾਂਗੇ ਪ੍ਰੀਤ ਔਜਲਾ ਦਾ, ਜੋ ਕਿ ਦੋਸਤੋ ਇਸ ਗਾਣੇ ਵਿੱਚ ਨਜ਼ਰ ਆ ਚੁੱਕੀ ਹੈ। ਕਾਫੀ ਪੋਸਟਾਂ ਦੋਸਤੋ ਇਸ ਸਿੱਧੂ ਮੂਸੇਵਾਲੇ ਬਾਬਤ ਸ਼ੇਅਰ ਕਰ ਚੁੱਕੀ ਹੈ ਤੇ ਇਸਨੇ ਇੱਕ ਦੋਸਤੋ ਬਲੌਗ ਵੀ ਪਾਇਆ ਹੈ। ਕੱਲ ਵੀ ਦੋਸਤੋ ਅਸੀਂ ਉਸਦੀ ਕਲਿੱਪ ਚਲਾਈ ਸੀ ਤੇ ਦੋਸਤੋ ਮੁੱਦੇ ਦੀ ਗੱਲ ਇਹ ਹੈ ਕਿ ਇਸ ਦਾ ਇੱਕ ਹੋਰ ਗਾਣਾ ਵੀ ਸਿੱਧੂ ਮੂਸੇਵਾਲ ਨਾਲ ਆਉਣ ਵਾਲਾ ਹੈ। ਇਹ ਗੱਲ ਕਨਫਰਮ ਕਰ ਦਿੱਤੀ ਹੈ ਸਿੱਧੂ ਮੂਸੇਵਾਲ ਦੇ ਇੱਕ ਦੋਸਤ ਨੇ। ਦੋਸਤੋ ਇਹ ਸਿੱਧੂ ਮੂਸੇਵਾਲ ਨਾਲ ਦੁਬਈ ਵਿੱਚ ਵੀ ਦਿਖਾਈ ਦਿੱਤੀ ਸੀ ਜਦੋਂ ਸੁੱਖ ਸਿੰਘੜਾ ਭਰਾ ਹੁਣੇ ਸਿੱਧੂ ਮੂਸੇਵਾਲ ਦੀਆਂ ਸ਼ੂਟਿੰਗਾਂ ਕਰ ਰਹੇ ਸਨ। ਤੇ ਦੋਸਤੋ ਹੁਣ ਇਹ ਗੱਲ 100% ਕਨਫਰਮ ਹੋ ਗਈ ਹੈ ਕਿ ਸਿੱਧੂ ਮੂਸੇਵਾਲਾ ਤੇ ਪ੍ਰੀਤ ਔਜਲਾ ਜੀ ਇੱਕ ਵਾਰ ਫਿਰ ਇਕੱਠੇ ਦਿਖਾਈ ਦੇਣਗੇ। ਬਾਕੀ ਦੋਸਤੋ ਜੋ ਹੁਣ ਗਾਣਾ ਆਇਆ ਹੈ ਅਸ, ਇਸ ਵਿੱਚ ਦੋਨਾਂ ਦੀ ਹੀ ਐਕਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਹੈ ਫੈਨਾਂ ਵੱਲੋਂ ਤੇ ਗਾਣੇ ਨੇ ਵੀ ਪੂਰੀ ਤੱਕ ਪਾਈ ਹੋਈ ਹੈ ਤੇ ਦੋਸਤੋ ਇੱਕ ਵਾਰੀ ਫਿਰ ਇਕੱਠੇ ਨਜ਼ਰ ਆਉਣਗੇ। ਤੇ ਦੋਸਤੋ ਤੁਹਾਨੂੰ ਇੱਕ ਇਹ ਗੱਲ ਵੀ ਦੱਸ ਦਈਏ, ਜਦੋਂ ਪ੍ਰੀਤ ਔਜਲਾ ਦੀ ਸਿੱਧੂ ਮੂਸੇਵਾਲ ਨਾਲ ਦੁਬਈ ਵਿੱਚ ਦਿਖਾਈ ਦਿੱਤੀ ਸੀ ਤਾਂ ਉਸਨੇ ਗੋਟ ਲੈ ਕੇ ਸਿੱਧੂ ਮੂਸੇਵਾਲ ਨੂੰ ਟੈਗ ਕੀਤਾ ਸੀ। ਸੋ ਦੋਸਤੋ ਹੁਣ ਕਿਸ ਗਾਣੇ ਦੀ ਵੀਡੀਓ ਵਿੱਚ ਨਜ਼ਰ ਆਵੇਗੀ ਇਹ ਗੱਲ ਕਾਫੀ ਕਹਿਣੀ ਮੁਸ਼ਕਿਲ ਹੈ ਕਿਉਂਕਿ ਕਈ ਗਾਣਿਆਂ ਦੀਆਂ ਵੀਡੀਓਜ਼ ਆ ਰਹੀਆਂ ਨੇ। ਸੋ ਦੇਖੀ ਚੱਲੋ ਅੱਗੇ ਅੱਗੇ ਹੁੰਦਾ ਕਿ ਬਹੁਤ ਕੁਝ ਨਿਵੇਕਲਾ ਕੀਤਾ ਹੈ ਸਿੱਧੂ ਮੂਸੇਵਾਲ ਨੇ। ਤੇ ਦੋਸਤੋ ਇੱਕ ਸੋਸ਼ਲ ਮੀਡੀਆ ਤੇ ਚਰਚਾ ਛਿੜੀ ਹੋਈ ਹੈ ਸਿੱਧੂ ਮੂਸੇਵਾਲਾ, ਕਰਨ ਔਜਲਾ ਤੇ ਦਿਲਜੀਤ ਦੋਸਾਂਝ ਬਾਰੇ। ਤਿੰਨਾਂ ਦੀਆਂ ਹੀ ਐਲਬਮਸ ਦੋਸਤੋ ਆ ਰਹੀਆਂ ਨੇ। ਸਿੱਧੂ ਮੂਸੇਵਾਲ ਦੀ ਦੋਸਤੋ ਐਲਬਮ ਦੇ ਤਾਂ ਗਾਣੇ ਚੱਲੋ ਚੱਲ ਰਹੇ ਹਨ, ਕਰਨ ਔਜਲੇ ਦਾ ਵੀ ਦੋਸਤੋ ਪਹਿਲਾਂ ਪਤਾ ਲੱਗਦਾ ਸੀ ਕਿ ਸਿੱਧੂ ਮੂਸੇਵਾਲ ਨੂੰ ਟਾਰਗੇਟ ਕਰ ਰਿਹਾ ਸੀ। 15-16 ਤਰੀਕ 10 ਕਮੈਂਟ ਬੈਕ ਦਾ ਫੱਕ ਅਪ, ਉਸ ਤੋਂ ਬਾਅਦ ਸਿੱਧੂ ਮੂਸੇਵਾਲ ਨੇ ਜੋ ਅਨਫੱਕ ਵਿਦ ਏ
ਕਿ ਇਹ ਗੱਲ ਸੁਭਾਵਿਕ ਹੈ ਕਿ ਇਹਨਾਂ ਦੋਨਾਂ ਦੇ ਗਾਣੇ ਐਲਬਮ ਦੇ ਕਲੈਸ਼ ਹੋਣਗੇ। ਪਰ ਦੇਖੋ ਅੱਗੇ ਹੁਣ ਕੀ ਬਣਦਾ ਜੁੜਦਾ। ਤੇ ਦੋਸਤੋ ਦਿਲਜੀਤ ਉਹ ਵੀ ਕੁਝ ਕੁ ਪੋਸਟਾਂ ਸ਼ੇਅਰ ਕਰ ਰਿਹਾ ਹੈ ਆਪਣੀ ਐਲਬਮ ਸੰਬੰਧਿਤ ਹੀ। ਰਾਜ ਰਣਜੋਤ ਜੋ ਕਿ ਦੋਸਤੋ ਇਸ ਐਲਬਮ ਤੇ ਅਹਿਮ ਕੰਮ ਕਰ ਰਿਹਾ ਹੈ, ਇੰਟੈਂਸ ਦਾ ਜ਼ਿਆਦਾਤਰ ਗਾਣੇ ਦਾ ਮਿਊਜ਼ਿਕ ਹੈ। ਤੇ ਦੋਸਤੋ ਦਿਲਜੀਤ ਦੀ ਇਹ ਐਲਬਮ ਵਿੱਚ ਕਾਫੀ ਜ਼ਿਆਦਾ ਗਾਣੇ ਐਡ ਕਰ ਦਿੱਤੇ ਹਨ ਪਿਛਲੀ ਐਲਬਮ ਦੇ ਮੁਕਾਬਲੇ। ਇਹ ਜਾਣਕਾਰੀ ਦਿੱਤੀ ਹੈ ਦਿਲਜੀਤ ਸਾਂਝ ਦੇ ਇੱਕ ਕਰੀਬੀ ਦੋਸਤ ਨੇ, ਜੋ ਕਿ ਦੋਸਤੋ ਇਸ ਐਲਬਮ ਦੇ ਵਿੱਚ ਗਾਣੇ ਵੀ ਉਸਨੇ ਲਿਖੇ ਹਨ। ਹੁਣ ਕਿੰਨੇ ਨੇ, ਕਿਤੇ ਸਿੱਧੂ ਮੂਸੇਵਾਲੇ ਤੋਂ ਜ਼ਿਆਦਾ ਤਾਂ ਨਹੀਂ, 30-35 ਗਾਣੇ ਤਾਂ ਨਹੀਂ। ਸੋ ਦੋਸਤੋ ਇਹ ਗੱਲ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਾਕੀ ਦੇਖੋ ਦਿਲਜੀਤ ਸਾਂਝ ਵੀ ਕਿਹਾ ਤਾਂ ਜਾ ਰਿਹਾ ਹੈ ਕਿ 1-2 ਹਫ਼ਤਿਆਂ ਤੱਕ ਆਪਣੀ ਐਲਬਮ ਦਾ ਨਾਮ, ਗਾਣੇ ਕਿੰਨੇ ਹੋਣਗੇ ਇਹ ਸਭ ਕੁਝ ਡਿਕਲੇਅਰ ਕਰ ਦੇਵੇਗਾ ਤੇ ਉਦੋਂ ਸਭ ਕੁਝ ਕਲੀਅਰ ਹੋ ਵੀ ਜਾਣਾ ਹੈ। ਰਾਜੇ ਇੱਕ ਸਾਡੀ ਪੰਜਾਬੀਆਂ 'ਚ ਸਿਫਤ ਆ, ਜਦੋਂ ਬੰਦਾ ਉੱਪਰ ਨੂੰ ਚੜ੍ਹਦਾ ਹੈ ਨਾ, ਇਹ ਪਤੰਦਰ ਲੱਤਾਂ ਬਹੁਤ ਖਿੱਚਦੇ ਆ। ਅੱਜ ਤੋਂ 5-6 ਸਾਲ ਪਹਿਲਾਂ ਜਦੋਂ ਦਿਲਜੀਤ ਤਾਂ ਨੂੰ ਚੜ੍ਹਦਾ ਸੀ ਨਾ, ਲੋਕ ਇਹਨੂੰ ਕਹਿੰਦਾ ਸੀ ਫੁਕਰਾ, ਗੋਲ ਗਲੇ ਵਾਲੀ ਟੀ ਸ਼ਰਟ ਪਾਉਂਦਾ ਪੱਗ ਨਾਲ ਏਦਾਂ ਦਾ। ਅੱਜ ਉਹ ਕਾਮਯਾਬੀ ਦੀ ਉਸ ਮੰਜ਼ਿਲ ਦੇ ਉੱਤੇ ਜਾ ਕੇ ਬਹਿ ਗਿਆ ਜਿੱਥੇ ਇਹਨਾਂ ਦੇ ਹੱਥ ਨਹੀਂ ਪਹੁੰਚਦੇ। ਹੁਣ ਇਹ ਉਹਨਾਂ ਲਈ ਲੈਜੈਂਡ ਬਣ ਗਿਆ, ਡਾਊਨ ਟੂ ਅਰਥ ਬਣ ਗਿਆ। ਪਤੰਦਰ ਆਪਣੀ ਮਿਹਨਤ ਨਾਲ ਸਿਰੇ ਤੇ ਗਿਆ, ਕਿਉਂਕਿ ਪਹਿਲੇ ਦਿਨ ਤੋਂ ਹੀ ਸਿਰਾ ਸੀ। ਏਦਾਂ ਹੀ ਸਿੱਧੂ ਨੂੰ ਅੱਜ ਕੱਲ੍ਹ ਲੋਕ ਹੱਥ ਪਾਉਂਦੇ ਆ। ਜਦ ਆਉਣ ਵਾਲੇ ਸਮੇਂ 'ਚ ਇਹਨੇ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਚੱਲ ਜਾਣਾ ਨਾ, ਫਿਰ ਇਹਨਾਂ ਨੂੰ ਸਾਰੇ ਲੋਕਾਂ ਨੇ ਕਹਿਣਾ ਇਹ ਤਾਂ ਸਿਰਾ ਆ, ਲੈਜੈਂਡ ਬੰਦਾ ਆ ਯਾਰ, ਇਹਨੇ ਤਾਂ ਪੰਜਾਬੀਆਂ ਦਾ ਨਾਂ ਟੌਪ ਤੇ ਲੈ ਕੇ ਗਿਆ ਆ, ਨਾਲੇ ਪੱਗ ਵਾਲਾ ਬੰਦਾ ਆ, ਇਹ ਤਾਂ ਬਾਲੀਵੁੱਡ ਚੱਲ ਗਿਆ, ਇਹਨੇ ਪਤੰਦਰ ਨੇ ਹਾਲੀਵੁੱਡ ਤੱਕ ਧੱਕ ਪਾਉਣੀ ਆ। ਦੋਸਤੋ ਜੇਕਰ ਤੁਸੀਂ ਵੀ ਆਪਣੀ ਕੋਈ ਵੀਡੀਓ ਜਾਂ ਨਿਊਜ਼ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਸਾਡੇ ਇੰਸਟਾਗ੍ਰਾਮ ਅਕਾਊਂਟ ਤੇ ਭੇਜ ਸਕਦੇ ਹੋ, ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।